ਨਾਲ ਓਏ ਜ਼ੋਰੇ ਨਾਲ ਅੱਛਾ ਜੀ ਇਹ ਕੀ ਕਰਨਾ ਓਏ ਆ ਬਾਜੀ ਆਪੋ ਆਣੇ ਜ਼ੋਰੇ ਨਾਲ ਜ਼ੋਰੇ ਨਾਲ ਮੈਂ ਕੁੱਟਣ ਦਾ ਕਿਹਾ ਕੁੱਟਣ ਨਾ ਨਹੀਂ ਕਿਹਾ ਹਾਏ ਓਏ ਅੰਡਾ ਹੀ ਕਰੀ ਛੋੜਿਆ ਓਏ ਬਾਜੀ ਦਵਾਈ ਪੀਤੀ ਸੀ ਖੰਘੇੜੀ ਦਵਾਈ ਨਾ ਮਾਰ ਹੋਏ ਖੰਗ ਬਾਹਰ ਪਿਆਛਣੀ ਨਾ ਕਰ ਬਾਜੀ ਜੀ ਕੋੜੇ ਹੋਏ ਮੈਂ ਜੀ ਮੈਂ ਉਹ ਦਵਾਈ ਪੀਤੀ ਸੀ ਨਾ ਉਹ ਕਿਹੜੀ ਰਜਾਈ ਹੈ ਰਜਾਈ ਦੀ ਜੀ ਦਵਾਈ ਦਵਾਈ ਮੇਟੀ ਸਾਨੂੰ ਰਜਾਈ ਬਹੁਤ ਗਰਮ ਹੋਣੀ ਹੈ ਸਾਰਾ ਸਾਊਂਡ ਸਿਸਟਮ ਉਤਾਰਾ ਹੀ ਨਾ ਆਪਸ ਜੁੜੀਆਂ ਉਧਰ ਨਹੀਂ ਉਧਰ ਕਸਣੀ ਆਵਾਜ਼ ਉਧਰ ਨਹੀਂ ਆਵਾਜ਼ ਇਧਰ ਰਸਣੀ ਹੈ ਦਵਾਈ ਪੀਤੀ ਸੀ ਹੈ ਦਵਾਈ ਪੀਤੀ ਸੀ ਦਵਾਈ ਦਵਾਈ ਮੈਂ ਪੀਤੀ ਕੁਝ ਆਰਾਮ ਹੀ ਨਿਕੀ ਅੱਛਾ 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 ਠੀਕ ਹੈ ਅੱਬਾ ਜੀ ਅੱਬਾ ਜੀ ਫਿਰ ਕੋਈ ਆਇਆ ਹੈ ਬਾਹਰ ਤੂੰ ਇੱਧਰ ਓ ਮੈਂ ਆ ਗਈ ਹੈ ਅੱਬਾ ਜੀ ਮੈਂ ਅੱਲਾ ਅੱਲਾ ਤੂੰ ਹੈ ਅੱਬਾ ਜੀ ਮਾੜਾ ਕੁਝ ਕਰੋ ਜੀ ਹਾਂ ਜੀ ਕੀ ਕਰਾਂ ਬੋਏ ਮਾੜੇ ਬਾਰੇ ਕੀ ਸੋਚਿਆ ਓ ਤੂੰ ਕੰਮ ਹੀ ਨਹੀਂ ਕਰਨਾ ਕੰਮ ਹੀ ਨਹੀਂ ਕਰਨਾ ਤੂੰ ਆਹੋ ਕੰਮ ਕਰਸਾ ਨਾ ਜੀ ਮਾੜੇ ਬਾਰੇ ਕੀ ਸੋਚਿਆ ਮੋਚੇ ਹੈ ਮੋਚੀ ਨਾ ਕੀ ਹੋਇਆ ਓ ਨਹੀਂ ਜੀ ਤੁਸਾਂ ਇਹ ਸੋਢੀ ਖਰਾਬ ਹੈ ਭਾਜੀ ਮਾੜੇ ਬਾਰੇ ਕੀ ਸੋਚਿਆ ਏ ਪੁੱਤਰਾ ਕੀ ਆ ਨਹੀਂ ਸੋਚਣਾ ਮੈਂ ਤੁਹਾਡਾ ਪਿਉ ਹਾਂ ਬਸ ਥੋੜ੍ਹਾ ਜਿਹਾ ਵੱਡਾ ਹੋਈ ਜੋ ਵੱਡਾ ਭਾਜੀ ਮੈਂ ਤਾਂ ਨਹੀਂ ਹੋ ਸਕਦਾ ਇਸ ਤੋਂ ਜ਼ਿਆਦਾ ਵੱਡਾ ਨਾ ਹੋਣਾ ਇੱਧਰ ਹੋ ਰਹਾ ਵੋ ਮਾੜੇ ਵਿਆਹ ਨੇ ਬਾਰੇ ਕੀ ਸੋਚਿਆ ਏ ਸੋਚਿਆ ਸੋਚਿਆ ਉਹ ਕੁੜੀ ਵਾਲੇ ਆਖਣੇ ਸਭ ਛਿੱਕ ਕੇ ਵੱਡਾ ਕਰੋ ਅੱਬਾ ਜੀ ਤੁਸਾਂ ਵੀ ਨਾ ਪੁੱਛਦਾ ਨਾ ਕਰਿਆ ਕਰੋ ਪੁੱਛਦਾ ਕਿਆ ਕਰਾਂ ਕੁੜੀ ਵਾਲੇ ਤੱਕੀ ਤੈ ਇਨਕਾਰ ਕਰੀ ਛੋੜਨੇ ਮੈਂ ਕਿਆ ਕਰਾਂ ਤੁਸੀਂ ਇੱਕ ਜਗ੍ਹਾ ਟਰਾਈ ਮਾਰ ਰਹੇ ਹੋ ਬੰਦਾ ਕਦੇ ਉਧਰ ਘਸਣਾ ਕਦੇ ਉਧਰ ਘਸਣਾ ਕਦੇ ਉਧਰ ਘਸਣਾ ਲੂਰ ਲੂਰ ਫਿਰਨਾ ਬੰਦਾ ਮੈਂ ਹੁਣ ਦੀਨੇ ਘਸਣਾ ਦੀਨੇ ਦੀਨੇ ਹਾਂ ਕੁਛ ਖੜਕੁੜ ਹੈ ਮਾੜਾ ਇੱਕ ਸੰਗੀ ਇੱਥੇ ਆ ਅੱਛਾ ਉਸ ਨਾਲ ਗੱਲ ਬਸ ਆ ਯਾਰ ਓ ਜੀ ਓ ਬਾਜੀ ਵੀ ਓ ਕੀ ਤੂੰ ਕੀ ਨਹੀਂ ਮੈਂ ਖੜਨ ਲਗਾ ਤੂੰ ਕੀ ਨਹੀਂ ਖੜਨ ਲਗਾ ਮੈਂ ਓ ਬਿੱਕੀ ਖਰਚੋ ਮੀ ਕੀ ਤਕਸਰ ਬੁੱਝਾ ਦੇ ਤਾਂ ਕੋਈ ਹਾਂ ਸੀ ਨਾ ਤੱਕੀ ਤੇ ਇਨਕਾਰ ਕਰੀ ਛੋੜ ਸਕ ਦਿਨ ਕਾ ਸੁਬਾ ਦਿਨ ਕਾਰ ਕੀਤਾ ਨੇ ਤੇ ਫਿਰ ਜ਼ਿਆਦਾ ਰੋਲਾ ਮੈਂ ਉਹਨਾਂ ਕੀ ਮੁਤਮਈਨ ਕਰਸਾ ਪਹਿਲੇ ਗੱਚੀ ਤੇ ਅੱਛਾ ਜੀ ਉਹਨਾਂ ਕੀ ਆਖਸਾ ਮੜਾ ਨਿਕਾ ਜਿਹੜਾ ਬਹੁਤ ਚੰਗਾ ਹਾਂ ਜਿਮੀ ਬਾੜੀ ਸਾਰੀ ਉਸਾਮੀ ਕੀ ਆ ਗੱਲ ਹੈ ਮੈਂ ਤਾਂ ਸੁਣ ਤੱਕ ਉਹਨਾਂ ਕਿਤਨਾ ਕੰਮ ਕਰਨਾ ਜਾਨਵਰ ਸੰਭਾਲਾਂ ਵਾਂ ਮੁਜ਼ਾਰੇ ਸਮਝਾਲਾਂ ਵਾਂ ਬਾੜੀਆਂ ਸੰਭਾਲਾਂ ਵਾਂ ਪੁਰਾਣੇ ਡੰਗਰ ਸੰਭਾਲਾਂ ਵਾਂ ਆਦੀ ਮਾੜਾ ਮੈਂ ਕਿਤਨਾ ਕੰਮ ਕਰਨਾ ਵਾਂ ਤੁਸੀਂ ਨਾ ਕੰਮ ਮੇਰਾ ਮਾੜੇ ਬਾਰੇ ਵੀ ਕਿੰਝ ਨਾ ਕਿੰਝ ਸੋਚੋ ਮੈਂ ਸੋਚਿਆ ਨਾ ਇਹ ਕੱਲ੍ਹ ਗਿਆ ਸਾਂ ਆ ਠੀਕ ਹੈ ਭਾਜੀ ਠੀਕ ਹੈ ਅੱਲਾ ਤੁਹਾਨੂੰ ਮਾੜੀ ਖਿਦਮਤ ਕਰਿਆ ਕਰ ਤੁਸਾਂ ਨੇ ਖਿਦਮਤ ਕਰਨਾ ਔਰ ਛੋਟੀ ਕੀ ਦਵਾਣਾ ਪਿਆ ਹਾਂਜੀ ਇਹ ਹਿੰਜ ਨਹੀਂ ਹੋਏ ਹਾਂਜੀ ਅੱਛਾ ਜਰਾ ਜ਼ੋਰ ਲਾਈ ਤੇ ਠੀਕ ਹੈ ਠੀਕ ਹੈ ਆਈ ਹਾਏ ਹਾਏ ਠੀਕ ਹੋ ਗਿਆ ਤੇਰਾ ਖੜਕਾਈ ਤੇ ਤੱਕ ਅੱਬਾ ਠੀਕ ਹੀ ਅੱਬਾ ਨੇ ਤਾਂ ਫਿੱਟੇ ਜੀ ਕੀ ਬਾਤ ਹੈ ਯਾਰ ਆ ਬਸ ਆਖਰੀ ਸਮਾਚਾਰ ਜੀ ਤੁਸਾਂ ਨਹੀਂ ਆਇਆ ਓਏ ਨਾ ਇਹ ਆ ਜੀ ਅੰਕਲਾਂ ਨਾ ਬਾਹੋ ਅੱਛਾ ਭਾਈ ਆਏ ਚਾਚਾ ਜੀ ਕੁੜੇ ਅੱਬਾ ਜੀ ਅੱਬਾ ਜੀ ਅੱਬਾ ਜੀ ਬੋ ਓਏ ਚਾਚਾ ਜੀ ਸਾਇਮਾ ਕਿਆ ਹੋ ਕਿਆ ਹੋਈ ਬੱਚਾ ਚਾਹੀਦਾ ਜਾਂ ਗਾਈ ਕੱਟਾ ਚਾਹੀਦਾ ਕਿਆ ਕੋਈ ਮਸਲਾ ਹੋਇਆ ਕਿਆ ਹੋਇਆ ਕਿਆ ਨਹੀਂ
ਖੋਤਾ ਘਰ ਬੜੀ ਗਿਆ ਨਹੀਂ ਖੋਤਾ ਵੀ ਨਹੀਂ ਬੜਿਆ ਚਾਚਾ ਅੱਬਾ ਜੀ ਮਸਲਾ ਕੋਈ ਹੋਰ ਹੈ ਉਹ ਭਾਵੀ ਤੂੰ ਰੋਣਾ ਬੰਦ ਕਰ ਚੱਗਜ ਵੀ ਕੀ ਦੱਸ ਕਿ ਕਿਆ ਹੋਇਆ ਕਿਆ ਮਸਲਾ ਕਿਆ ਤੁਹਾਡਾ ਇਸ ਕੀ ਲਈ ਬਹੁਤ ਵੱਡਾ ਮਸਲਾ ਹੋ ਗਿਆ ਮਸਲਾ ਕਿਆ ਸਭ ਕਿਆ ਕੁੜੀ ਦਾ ਦੱਸ ਕਿਆ ਹੋਇਆ ਰਾਮੇ ਨਾ ਰਾਮੇ ਅੱਬਾ ਜੀ ਕੀ ਬਿਲਕੁਲ ਚਾਚਾ ਤੂੰ ਫਿਕਰ ਨਾ ਕਰ ਮਿੱਠੂ ਗਿਆ ਹੈ ਨਾ ਉਹ ਆਣਸੀ ਆ ਰਮਜ਼ਾਨੀ ਕੀ ਮਾੜੇ ਮਿੱਠੂ ਨਾਲ ਵਿਆਹ ਕਰਾਵੇ ਕੱਲ ਮੈਂ ਗਿਆ ਸਾਂ ਨਾ ਦੀਨੇ ਤੇ ਮਿੱਠੂ ਨਾਲ ਰਿਸ਼ਤਾ ਕਰ ਸਾਂ ਸੋਹਣੀ ਜੀ ਕੁੜੀ ਆਣ ਸਾਂ ਸੋਹਣੀ ਜੀ ਕੁੜੀ ਆਣ ਸਾਂ ਮਿੱਠੂ ਵਾਸਤੇ ਆਏ ਅੱਲਾ ਖੈਰ ਕਰਸੀ ਮਰਦਾਰ ਨੇ ਕਾਰ ਚੋਰੀ ਪੇ ਕਰਨਾ ਸੀ ਮੈਂ ਇਸਕੇ ਰੰਗੇ ਹੱਥੋਂ ਪਕੜਿਆ ਚੋਰੀ ਨਾ ਕਰਨਾ ਸਾ ਜੀ ਮੈਂ ਤਾਂ ਉੱਥੋਂ ਲੰਘਣਾ ਸਾ ਪਿਆ ਨੰਬਰਦਾਰ ਨੇ ਕਾਰ ਪੁੱਛਿਆ ਚੋਰੀ ਕਰਨਾ ਸੀ ਪਿਆ ਜੀ ਲੰਬਰਦਾਰ ਆਪੂ ਕਿਹੜਾ ਚੋਰਾਂ ਕੋਲੋਂ ਕੱਢ ਜੀ ਓਹੋ ਇਸਕੀ ਮੈਂ ਆਪਣੇ ਅੱਖਾਂ ਨਾਲ ਤੱਕਿਆ ਇਹ ਰੱਸੀ ਪੇ ਖੋਲਣਾ ਸੀ ਰੱਸੀ ਤੇ ਤਾਂ ਖੋਲਣਾ ਸਾਂ ਨਿੱਕੀ ਜੀ ਰੱਸੀ ਆ ਮੈਂ ਚਲੋ ਬਕਰੋਟਾ ਬਣ ਸਾਂ ਤੇ ਇਹ ਵੀ ਚੋਰੀ ਹੋਣੀ ਨਾ ਕੀ ਹੈ ਜੀ ਓਏ ਬਕਰੋਟੇ ਨਹੀਂ ਕੋਈ ਚੋਰੀ ਹੋਣੀ ਬਾਹੂ ਵਾਲੇ ਬਾਹੂ ਨੇ ਕੋਈ ਚੋਰੀ ਹੋਣੀ ਚੋਰੀ ਹੋਣੀ ਕੋਈ ਵੱਡਾ ਰਿਚ ਖੋਲੋ ਜਾਂ ਉਹ ਮਤਲਬ ਹੈ ਕਿ ਜਾਂ ਕੋਈ ਮਜਗਾ ਖੋਰੀ ਕਿਨੋ ਚੋਰੀ ਤੇ ਹੋਣੀ ਹੈ ਓਹੋ ਹੋ ਇਹ ਸ਼ਰੀਫ ਇਹ ਇਨਸਾਨ ਸ਼ਰੀਫ ਨਜ਼ਰ ਆਉਣਾ ਇਹ ਸ਼ੱਕ ਨੂੰ ਚੋਰ ਨਜ਼ਰ ਆਉਣਾ ਸਿਰਫ ਚੋਰ ਨਜ਼ਰ ਆਉਣਾ ਜੀ ਹੈ ਨਹੀਂ ਇਹ ਦੇਖੋ ਜੀ ਉਹ ਲੰਬਰਦਾਰ ਸਾਹਿਬ ਨੇ ਮਸ਼ੀਨਾਂ ਹਾਂ ਉਹ ਡਾਂਡਲੀਆਂ ਕਿਆ ਉੜ ਜਾਣੇ ਛਾੜਨੇ ਇਹ ਤਕਸੀਮ ਕਰ ਰਹੇ ਸਨ ਸਿਲਾਈ ਮਸ਼ੀਨਾਂ ਤੇ ਮੈਂ ਹੈਲਪ ਕੀਤੀ ਮੈਂ ਵੀ ਲੋਕਾਂ ਕੀ ਦੇ ਸਨ ਮੈਂ ਚਾਹੀ ਕਿੰਨਾ ਨਾ ਹਾਂ ਵੈਸੇ ਗੱਲ ਤੇ ਤੂੰ ਠੀਕ ਆਖਣਾ ਇਹ ਉਹਨਾਂ ਦੀ ਹੈਲਪ ਕਰਨ ਦੇ ਚੱਕਰ ਵਿੱਚ ਆ ਉਹਨਾਂ ਦੀ ਮਦਦ ਕਰਨ ਦੇ ਹੱਥ ਪਟਾਣਾ ਸੀ ਪਿਆ ਅੱਛਾ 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 ਨੰਬਰਦਾਰ ਵੀ ਤਾਂ ਖੈਰ ਲੋਕਾਂ ਕੀ ਦੇਣੀਆਂ ਸਨ ਜੀ ਜੀ ਤੇ ਇਸ ਲਈ ਨੇਕੀ ਦਾ ਕੰਮ ਕੀਤਾ ਹਾਂ ਜੀ ਚਲੋ ਠੀਕ ਹੋਈ ਗਿਆ ਵੈਸੇ ਮੈਂ ਇਤਬਾਰ ਤੇ ਨਹੀਂ ਪਰ ਤੁਸੀਂ ਆਖਣਿਆ ਤਾਂ ਮੈਂ ਮੰਨੀ ਕਿੰਨਾ ਮੈਂ ਜੇ ਤੁਸੀਂ ਅੱਗੇ ਆਖਣਾ ਜੀ ਹਲਾ ਚਲੋ ਇਸ ਕਰਾਇ ਨਾ ਮੋਜ਼ਸ ਤਰੀਨ ਵਸਾਂ ਕਾ ਮਾੜੀ ਜ਼ਮਾਨਤ ਦੇ ਨਾ ਮਾੜੀ ਜ਼ਮਾਨਤ ਹੈ ਜੀ ਪੂਰੀ ਪੂਰੀ ਨਾ ਜੀ ਠੀਕ ਹੋਈ ਗਿਆ ਜਿਹੜਾ ਹੈ ਨਾ ਇਸਕੀ ਆਜ਼ਾਦ ਕਰੋ ਇਹ ਇਸ ਕੰਮੇ ਜੋਗਾ ਨਹੀਂ ਵਿਚਾਰਾ ਚਲੋ ਠੀਕ ਹੈ ਖੋਲੋ ਤੁਸੀਂ ਆਖਣੇ ਤਾਂ ਮੈਂ ਛੋੜੀ ਦੇਣਾ ਜੀ ਜੀ ਠੀਕ ਹੈ ਚੱਲ ਗੋ ਗੌਰਵ ਜਾਨੀ ਸਿੱਧਾ ਕਿਸੇ ਘਰੇ ਲਾ ਮੈਂ ਸਿੱਧਾ ਗਿਆ ਸਾ ਅਗਾ ਵਿਚਾਰਾ ਹੋਇਆ ਲੋ ਠੀਕ ਹੈ ਬਾਏ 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 ਤੁਸੀਂ ਕਿਤੇ ਜੁਲਨੇ ਪਿਓ ਇਹ ਕੱਟ ਕਰ ਲਿਓ ਤੁਸੀਂ ਆਖਿਆ ਜਿਹੜਾ ਬੰਦਾ ਨੇਕੀ ਨਾਲ ਕੰਮ ਕਰਨਾ ਉਸਕੀ ਛੋੜੀ ਦਿਓ ਉਹ ਨੇਕੀ ਨਾਲ ਕੰਮ ਕਰਨਾ ਮੈਂ ਉਸਕੀ ਛੋੜੀ ਛੱਟਿਆ ਤੇ ਤੁਸੀਂ ਨੇਕੀ ਨਾਲ ਕੰਮ ਨਹੀਂ ਨਾ ਕਰਨੇ ਹੋ ਹੈ ਜੀ ਹਾਂਜੀ